ਜਿੱਦਾਂ ਤੁਹਾਨੂੰ ਕਿਹਾ ਸੀ ਕਿ ਅੱਜ ਆਪਾਂ ਨਿਊਜ਼ ਪੇਪਰ ਡਿਲੀਵਰੀ ਦਾ ਵਲੌਗ ਪਾਵਾਂਗੇ, ਬਿਲਕੁਲ ਉਹ ਪਾਉਣ ਲੱਗੇ ਹੈ। ਉਸ ਤੋਂ ਪਹਿਲਾਂ ਤੁਸੀਂ ਚੈਨਲ ਲਾਈਕ ਕਰ ਲਓ, ਸਬਸਕ੍ਰਾਈਬ ਕਰ ਲਿਓ ਅਤੇ ਸ਼ੇਅਰ ਕਰ ਲਿਓ। ਹੁਣ ਚਲੋ ਸਟਾਰਟ ਕਰੀਏ। ਨਿਊਜ਼ ਪੇਪਰ ਦਾ ਕੰਮ ਆਲਮੋਸਟ ਤੁਸੀਂ ਲੈ ਲਓ ਕਿ 2, 2.5, 3 ਔਰ ਮੈਕਸੀਮਮ 12 ਜਾਂ 12 ਵਜੇ ਆ ਜਾਂਦੇ ਨਿਊਜ਼ ਪੇਪਰ। ਉਸ ਤੋਂ ਬਾਅਦ ਤੁਹਾਡੇ 'ਤੇ ਡਿਪੈਂਡ ਹੈ ਤੁਸੀਂ ਕਿੰਨੇ ਵਜੇ ਕਰਨਾ ਚਾਹੁੰਦੇ ਹੋ। 6 ਵਜੇ ਤੋਂ ਪਹਿਲਾਂ ਡਿਲੀਵਰੀ ਕਰਨੀ ਹੁੰਦੀ ਨਿਊਜ਼ ਪੇਪਰਸ ਦੀ, ਅਤੇ ਡਿਫਰੈਂਟ ਡਿਫਰੈਂਟ ਰਨ ਹੁੰਦੇ ਆ ਅਤੇ ਡਿਫਰੈਂਟ ਡਿਫਰੈਂਟ ਲਾਈਕ ਰਨ ਦੇ ਨੰਬਰ ਆਫ ਨਿਊਜ਼ ਪੇਪਰਸ ਹੁੰਦੇ ਆ। ਜਿੱਦਾਂ ਮੇਰਾ ਰਨ ਉਹ 'ਚ ਮੈਂ 230 ਨਿਊਜ਼ ਪੇਪਰ ਡਿਲੀਵਰੀ ਕਰਨੀ ਹੁੰਦੀ ਹੈ, ਅਤੇ ਮੈਂ ਤੁਹਾਨੂੰ ਦਿਖਾਉਂਦੀ ਹਾਂ ਨਿਊਜ਼ ਪੇਪਰ ਮੈਂ ਇੱਦਾਂ ਜਿੱਦਾਂ ਸੈਟਿੰਗ ਕਰਨੀ ਪੈਂਦੀ। ਮੈਂ ਰੱਖ ਲੈਂਦੀ ਹੁੰਦੀ ਹੈ ਇੱਥੇ, ਰੱਖ ਲਏ ਅਤੇ ਬੈਕ 'ਚ, ਕਿਉਂਕਿ 230 ਇੱਦਾਂ ਫਰੰਟ ਤੱਕ ਤਾਂ ਆ ਹੀ ਨਹੀਂ ਸਕਦੇ ਅਤੇ ਥੋੜ੍ਹੇ ਜਿਹੇ ਬੈਕ 'ਤੇ ਵੀ ਹੁੰਦੇ ਆ। ਉਸ ਰੱਖਣ ਤੋਂ ਬਾਅਦ ਸਾਰਾ ਕੁਛ, ਫਿਰ ਤੁਸੀਂ ਆਹ ਪੇਪਰ ਤੁਹਾਨੂੰ ਮਿਲਦਾ ਹੈ, ਜਿੱਦਾਂ ਪੇਪਰ ਹੈ ਇਹ 'ਚ ਤੁਹਾਡੇ ਲਿਖੇ ਹੁੰਦੇ ਐਡਰੈਸ ਕਿੱਥੇ ਜਾਣਾ, ਕਿੱਥੇ ਡਿਲੀਵਰੀ ਕਰਨੀ ਹੈ, ਉਹ ਸਾਰਾ ਕੁਛ ਹੁੰਦਾ। ਫਿਰ ਇਨੀਸ਼ੀਅਲ ਜਦੋਂ ਸਟਾਰਟ ਕਰਦੇ ਹੋ ਉਦੋਂ ਤਾਂ ਬਹੁਤ ਟਾਈਮ ਲੱਗਦਾ, ਕਿਉਂਕਿ ਤੁਸੀਂ ਪਹਿਲਾ ਹਫ਼ਤਾ 2 ਹਫ਼ਤੇ ਤਾਂ ਤੁਹਾਨੂੰ ਐਡਰੈਸ ਪਤਾ ਲੱਗਣ 'ਚ ਲੱਗ ਜਾਂਦਾ। ਡਿਲੀਵਰੀ ਕਰਦੇ ਤੁਹਾਨੂੰ ਆਹ ਲਾਈਟ 'ਚ ਜਗਾਉਣੀ ਪੈਂਦੀ ਹੈ, ਕਿਉਂਕਿ ਤੁਸੀਂ ਦੇਖ ਸਕਦੇ ਹੋ ਹਨੇਰਾ ਬਹੁਤ ਹੁੰਦਾ, ਫਿਰ ਨੰਬਰ ਕਿੱਦਾਂ ਪੜੂੰਗੇ ਵਗੈਰਾ ਸਾਰਾ ਕੁਛ, ਅਤੇ ਇਸ ਲਈ ਲਾਈਟ ਜਗਾ ਕੇ ਰੱਖੋ। ਅਤੇ ਹੁਣ ਜਿੱਦਾਂ ਮੈਂ ਆ ਗਈ 90 ਨੰਬਰ ਘਰ 'ਚ, ਮੈਂ ਹੁਣ ਡਿਲੀਵਰੀ ਕਰਨੀ ਹੈ, ਹੁਣ ਆਹ ਚੱਲੇ ਤੁਹਾਨੂੰ ਦਿਖਾਉਂਦੀ ਹੈ। 90 ਨੰਬਰ ਘਰ ਹੈ, ਹੁਣ ਇਹ 'ਚ ਪਾਉਣਾ, ਅਤੇ ਪਹਿਲਾਂ ਇਹਨੂੰ ਨਿਊਜ਼ ਪੇਪਰ ਤੁਸੀਂ ਦੇਖ ਸਕਦੇ ਹੋ ਬਹੁਤ ਮੋਟਾ ਹੈ ਅਤੇ ਆਉਣਾ ਤਾਂ ਹੈ ਨਹੀਂ, ਅਤੇ ਇਸ ਲਈ ਪਹਿਲਾਂ ਇਹਨੂੰ ਫੋਲਡ ਕਰ ਲਓ ਚੰਗੀ ਤਰ੍ਹਾਂ, ਇਹਨੂੰ ਜਿੱਦਾਂ ਹੁਣ ਫੋਲਡ ਕਰ ਲਿਆ ਮੈਂ, ਠੀਕ ਹੈ। ਹੁਣ ਇਹਦੇ ਵਿੱਚ ਟਰਾਈ ਕਰੋ ਪਾਉਣ ਦੀ, ਬਿਲਕੁਲ ਆ ਵੇਖੋ ਇੱਦਾਂ ਪਾਤਾ, ਬਸ ਇਹਨੂੰ ਇੱਦਾਂ ਰੱਖਣਾ ਪੈਣਾ ਤੁਹਾਨੂੰ। ਕਈ ਵਾਰੀ ਇੱਦਾਂ ਹੁੰਦਾ ਕਿ ਜਿਹੜੇ 2 ਘਰ ਹੈ ਤੁਹਾਡੇ ਜਿਹੜੇ ਨਾਲ ਨਾਲ ਹੀ ਹੁੰਦੇ, ਕਈ ਵਾਰੀ ਇੱਕ ਘਰ ਇੱਕ ਮੰਨ ਲਓ ਕੋਰਨਰ 'ਤੇ ਅਤੇ ਦੂਜਾ ਬਿਲਕੁਲ ਐਂਡ 'ਤੇ ਹੋਊਗਾ, ਇੱਦਾਂ ਵੀ ਹੋ ਸਕਦਾ। ਹੁਣ ਜਿੱਦਾਂ ਮੈਂ ਚੱਲੀ ਹਾਂ, ਹੁਣ 2 ਡਿਲੀਵਰੀਆਂ ਕਰਨੀਆਂ, ਮਤਲਬ ਬਿਲਕੁਲ 2 ਘਰ ਨਾਲ ਨਾਲ ਹੈ, ਅਤੇ ਹੁਣ ਆ ਨਿਊਜ਼ ਪੇਪਰ ਆਪਾਂ ਲੈਣ ਲੱਗੇ, ਫਿਰ ਉੱਥੇ ਜਾ ਕੇ ਡਿਲੀਵਰ ਕਰਾਂਗੇ। ਚਲੋ ਚਲੀਏ, ਪੇਪਰ ਲੈ ਲਿਆ ਮੈਂ ਦੋਨੋਂ, ਅਤੇ ਚਲੋ ਚਲੀਏ। ਆ ਤੁਸੀਂ ਦੇਖ ਸਕਦੇ ਇੱਕ ਆਵਲੇ ਘਰ 'ਚ ਕਰਨੀ ਹੈ, 45 ਨੰਬਰ 'ਚ। ਹੁਣ ਜਿੱਦਾਂ ਪਿੱਛੇ ਵੀ ਹੁੰਦਾ ਇਹਨਾਂ ਦੇ ਆਹ ਜਿਹੜਾ ਆਹ ਖੋਲ੍ਹਣ ਵਾਲਾ ਲੈਟਰ ਬਾਕਸ, ਅਤੇ ਇਹਨੂੰ ਤੁਸੀਂ ਖੋਲ੍ਹ ਕੇ ਪਾ ਸਕਦੇ ਹੋ। ਜਿੱਦਾਂ ਇਹਨੂੰ ਖੋਲ੍ਹੋ, ਇਹਨੂੰ ਖੋਲ੍ਹੂਗੇ, ਹੁਣ ਆ ਵੇਖੋ ਜਿੱਦਾਂ ਖੋਲ੍ਹ ਕੇ ਇੱਥੇ ਪਾ ਦਿਓ, ਈਜ਼ੀ ਰਹਿੰਦਾ। ਇਹਦਾ ਹੀ ਉਹ ਨੰਬਰ 43 ਆ। ਹੁਣ ਇਹ ਕਈ ਵਾਰੀ ਇੱਦਾਂ ਦੇ ਟਾਈਪ ਦੇ ਵੀ ਹੁੰਦੇ ਲੈਟਰ ਬਾਕਸ। ਬਹੁਤ ਵਧੀਆ ਇੱਧਰਲੀ ਸਾਈਡ ਜਿੱਥੇ ਮੈਂ ਹੁਣ ਆਉਂਦੀ ਹਾਂ ਨਾ ਡਿਲੀਵਰੀ ਕਰਨ, ਦੇਖ ਸਕਦੇ ਹੋ ਬਿਲਕੁਲ ਸ਼ਾਂਤ ਏਰੀਆ ਹੈ, ਕੋਈ ਵੀ ਨਹੀਂ ਹੈਗਾ ਸਿੰਗਲ ਪਰਸਨ ਅਤੇ ਡਿਲੀਵਰੀ ਕਰ ਰਹੇ ਹਾਂ। ਬਿਲਕੁਲ ਹਿੰਮਤ ਨਾਲ ਕਰਨੀ ਪੈਂਦੀ ਹੈ, ਬਿਲਕੁਲ ਕਈ ਵਾਰੀ ਕੁੜੀ ਕਹੂਗੀ, ਕੋਈ ਵੀ ਕੁੜੀਆਂ ਜਾਂ ਮੁੰਡੇ ਕੋਈ ਵੀ ਕਹਿ ਸਕਦਾ ਕਿ ਰਾਤ ਨੂੰ ਇਕੱਲੇ ਡਰ ਲੱਗਦਾ, ਬਟ ਇੱਥੇ ਕੋਈ ਡਰ ਦਾ ਉਹ ਕੰਮ ਨਹੀਂ ਹੈਗਾ। ਆਪਦੀ ਹਿੰਮਤ ਨਾਲ ਚੱਲੀ ਚਲੋ ਅਤੇ ਰੱਬ ਦਾ ਨਾਮ ਲਈ ਜਾਓ, ਵਾਹਿਗੁਰੂ ਕਰੋ, ਅਤੇ ਬਸ ਆਪਦੀ ਚੜ੍ਹਦੀ ਕਲਾ 'ਚ ਰਹੋ। ਨੰਬਰ ਜਿੱਦਾਂ 43 ਸੀ, ਹੁਣ ਮੇਰਾ ਜਿੱਦਾਂ ਨੰਬਰ ਆ ਗਿਆ 73, ਅਤੇ 73 ਲਈ ਫਿਰ ਮੈਨੂੰ ਕਾਫੀ ਥੋੜ੍ਹੀ ਜਿਹੀ ਡਰਾਈਵ ਕਰਨੀ ਪਈ ਸੀ। ਫਿਰ ਹੁਣ ਚਲੋ ਚਲੀਏ ਡਿਲੀਵਰ ਕਰਕੇ ਆਉਂਦੇ ਹਾਂ, ਡਿਲੀਵਰ ਕਰਨ ਤੋਂ ਬਾਅਦ ਫਿਰ ਅਗਲਾ ਨੰਬਰ ਚੱਲਾਂਗੇ। ਆਲਮੋਸਟ ਮੈਂ ਹੁਣ ਆ ਗਈ ਆਪਣਾ ਜਿਹੜਾ ਲਾਸਟ ਘਰ ਜਿੱਥੇ ਡਿਲੀਵਰੀ ਕਰਨੀ ਹੈ, ਬਾਕੀ ਸਾਰੇ ਹੋ ਗਏ। ਇਟ ਟੁੱਕ ਮੀ ਅਰਾਊਂਡ ਲਾਈਕ 2 ਆਵਰਸ ਬਿਕੋਜ਼ ਦ ਸੈਚਰਡੇ ਨੂੰ ਪੇਪਰਸ ਬਹੁਤ ਜ਼ਿਆਦਾ ਵੱਡੇ ਹੁੰਦੇ ਆ, ਇਸ ਲਈ 2 ਘੰਟੇ ਲੱਗ ਗਏ। ਅਤੇ ਹੁਣ ਆਪਾਂ ਲਾਸਟ ਨਿਊਜ਼ ਪੇਪਰ ਡਿਲੀਵਰ ਕਰਨ ਚੱਲੇ ਹਾਂ। ਅਤੇ ਜਦੋਂ ਤੁਸੀਂ ਇੱਕ ਗੱਲ ਧਿਆਨ ਰੱਖੀ, ਜਦੋਂ ਨਿਊਜ਼ ਪੇਪਰ ਡਿਲੀਵਰ ਕਰਦੇ ਹੋ, ਹੋਪ ਕੋਸ਼ਿਸ਼ ਕਰੀਓ ਭੱਜ ਕੇ ਕਰੀਏ ਜ਼ਿਆਦਾ ਤੋਂ ਜ਼ਿਆਦਾ, ਕਿਉਂਕਿ ਫਿਰ ਜਲਦੀ ਹੋ ਜੂਗਾ ਅਤੇ ਫਿਰ ਤੁਸੀਂ ਟਾਈਮ 'ਤੇ ਵੀ ਵਿਹਲੇ ਹੋ ਸਕਦੇ ਹੋ। ਕਿ ਜਦੋਂ ਆਪਾਂ ਨਿਊਜ਼ ਪੇਪਰ ਡਿਲੀਵਰ ਕਰਦੇ ਹਾਂ, ਜੇ ਤੁਸੀਂ ਹੋ ਸਕੇ ਤਾਂ ਗਲਵਸ ਪਾ ਲਿਓ, ਕਿਉਂਕਿ ਹੱਥ ਬਹੁਤ ਜਿੱਦਾਂ ਬਲੈਕ ਇੰਕ ਵਗੈਰਾ ਹੋ ਜਾਂਦੀ ਹੈ ਨਾ, ਕਿਉਂਕਿ ਉਹ ਨਿਊਜ਼ ਪੇਪਰ ਦੀ ਸਾਰੀ ਇੰਕ ਆਪਣੇ ਆਪ 'ਤੇ ਲੱਗਦੀ ਹੈ। ਇਸ ਲਈ ਆਪਦੀ ਸੇਫ ਸਾਈਡ ਲਈ ਨਿਊਜ਼ ਪੇਪਰ ਜਦੋਂ ਕਰਦੇ ਹੋ ਅਤੇ ਗਲਵਸ ਪਾ ਲਿਓ। ਅਤੇ ਇੱਕ ਹੋਰ ਗੱਲ ਇਹ ਹੈ ਕਿ ਜਦੋਂ ਡਿਲੀਵਰ ਕਰੋ ਆਪਦਾ ਥੋੜ੍ਹਾ ਬਹੁਤ ਖਾ ਪੀਣ ਦਾ ਜਾਂ ਫਿਰ ਪਾਣੀ ਵਗੈਰਾ ਨਾਲ ਲੈ ਕੇ ਆਇਓ, ਕਿਉਂਕਿ ਬਹੁਤ ਭੱਜਣਾ ਪੈਂਦਾ ਹੈ। ਜਦੋਂ ਤੁਹਾਨੂੰ ਰਾਸਤਾ ਵਗੈਰਾ ਪਤਾ ਲੱਗ ਜਾਂਦਾ ਤੁਸੀਂ ਭੱਜਦੇ ਹੋ, ਤੁਸੀਂ ਦੇਖਦੇ ਹੋ ਕਿ ਇੱਧਰ ਕਰਦੀ ਹੈ ਡਿਲੀਵਰੀ, ਜਲਦੀ ਜਲਦੀ ਜਾ ਕੇ ਭੱਜਣ ਲੱਗ ਜਾਂਦੇ ਹਾਂ, ਅਤੇ ਫਿਰ ਪਿਆਸ ਵਗੈਰਾ ਲੱਗਦੀ ਹੈ, ਥੋੜ੍ਹਾ ਬਹੁਤ ਖਾਣ ਪੀਣ ਨੂੰ ਵੀ ਲੈ ਕੇ ਆਓ ਜੇ ਥੋੜ੍ਹਾ ਭੁੱਖ ਲੱਗਦੀ ਹੈ। ਫਿਰ ਗੱਡੀ ਦੇ ਵਿੱਚ ਮੈਸ ਵੀ ਬਹੁਤ ਹੋ ਜਾਂਦਾ, ਆਪ ਦੇਖ ਸਕਦੇ ਹੋ ਤੁਸੀਂ ਸਾਰਾ, ਕਿਉਂਕਿ ਆਹ ਹੁਣ ਜਾ ਕੇ ਆਪਾਂ ਪਹਿਲਾਂ ਸਾਰੀ ਚੀਜ਼ਾਂ ਕੱਢਣੀਆਂ ਪੈਂਦੀਆਂ। ਪਲਾਸਟਿਕ ਦੇ ਤੁਸੀਂ ਆਪ ਹੀ ਸੋਚ ਲਓ, ਇੱਕ ਬੰਡਲ 'ਚ 20 ਸੀਗੇ ਅਤੇ ਆਲਮੋਸਟ ਮੈਂ 230 ਕੀਤੇ ਹੈ, ਅਤੇ ਉਹਨੇ ਖੋਲ੍ਹੇ ਫਿਰ ਜਿਹੜੇ ਫਿਰ ਆ ਵਾਇਰਸ ਹੁੰਦੀ ਹੈ, ਤੁਹਾਡੇ ਧਿਆਨ ਨਾਲ ਵੱਜ ਨਾ ਜਾਵੇ ਹੱਥ 'ਚ, ਕਈ ਵਾਰੀ ਵੱਜ ਜਾਂਦੀ, ਮੇਰੇ ਵੱਜ ਗਏ ਅੱਜ ਅਤੇ ਉਸ ਅਕੋਰਡ ਹੋਰ। ਅਤੇ ਆਉਂਦੀ ਹੈ ਜਦੋਂ ਹੁਣ ਐਂਡ ਗੱਲ ਕਿ ਪੈਸੇ ਦੀ, ਕਿ ਕਿੱਦਾਂ ਹੁੰਦੇ ਆ ਪੈਸੇ ਮੇਰੇ, ਆਲਮੋਸਟ ਮੈਨੂੰ ਆ ਜਾਂਦੇ $25 to $30 ਘੰਟੇ ਦੇ, ਮਤਲਬ ਕੱਟ ਕਟਾ ਕੇ ਟੈਕਸ, ਇਸ ਲਈ ਮੈਂ 2-3-4 ਦਿਨ ਕਰ। ਅਤੇ ਲਾਸਟਲੀ ਜੇ ਤੁਹਾਨੂੰ ਵਲੋਗ ਵਧੀਆ ਲੱਗਿਆ ਲਾਈਕ ਕਰ ਦਿਓ, ਸਬਸਕ੍ਰਾਈਬ ਕਰ ਲਈਓ ਅਤੇ ਸ਼ੇਅਰ ਕਰ ਦਿਓ। ਥੈਂਕ ਯੂ, ਹੋਰ ਵੀ ਵਲੋਗਸ ਆਉਂਦੇ ਰਹੋਗੇ ਹੁਣ। ਥੈਂਕ ਯੂ।